हाँ जी, सत श्री अकाल जी। वेलकम टू माई न्यू व्लॉग। तुहाडा बहुत बहुत स्वागत है मेरे चैनल प्रभ सिद्धू लाइफ अनकट ते। सारयां नूं सब तो पहला सत श्री अकाल, गुड मॉर्निंग, गुड ईवनिंग, जिस समय भी तुसी देख रहे हो व्लॉग। सो अज हैगी है 30 तरीक दिन शुक्रवार। शो हुण मेरा शो वगैरह निबड़ गया, 8:30 बजे शो खत्म होया। हुण असीं चले हां गगन दे पिंड, गगन वड़ैच, जिन्हूं तुसी पहलां दे व्लॉग्स च देखिया, छोटा भरा है उन्हां दे पिंड जा रहे हैं, क्योंकि उन्हां दे पिंड हैगे ने दवान। मेला उन्हां दे पिंड गुरद्वारा साहब च लगता हर साल, अज उहदा अखीरला दिन है। सो अज असीं उत्थे जा रहे हैं। सो मिलते हैं उन्हां दे पिंड पहुँच के। इहदी भाजी मीह बाली वजह वगाड़ दिंदा है, मोटरसाइकिल दी ज्यादा वगाड़दा। राणी सुंदर हतवा दी आपां अपने दर घर जोड़ी रखियो। आने वाले अगले बड़े दिन साडे परिवार से आपकी कृपा रखना, असीं जुड़े रहिए, नाम जपते रहिए। नाम सिर कुटिया स्थान का बाबा अरजन सिंह जी नाल मत्था प्यार, जो इन्हों के पिता जी ने वो अपनी पहचान आप इन्होंने परिवार भाई मानी सिंह जी के परिवार शहीदियों की गिनती वही मनी जाती है। भाई दयालदास जी, भाई साकीदास जी के परिवार में जिमें पंच का एक वड्डा योगदान मनिया जाता है। इस तरह गुरमत के कार्यों में विद्वता ज्ञानी बलबीर सिंह पारस जी के वडेरिया का, इन्हों के भरावान का, इन्हों का अपना एक निवेकला एक वड्डा योगदान है। अंत में गुरमत की सांझ प्राप्त करके होरां नूं जोड़न की जो ये प्रेरणा देंदे ने वह बड़ा निवेकला अंदाज है। सन्मानयोग भैणा भी विलखण अंदाज विच जदों गुरु की बात इतिहास विचों वारां राहीं सांझियां करदियां ने ते संगत नूं महसूस होंदा है, साडे घर दियां धीआं भैणां पुत्रियां वह भी किते गुरु आशे ते चल के गुरमत मेला मेलियां दा कहिंदा यारा मेलियां दा ये तो चिल्दा है रे ओ हो रौनका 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 बड़ी बनाऊ कुछ की बना रहा। अच्छा गन्ने दा रस है, तू केड़े कोल गप्पे खाने आ ओले पत्ती नाल खुल दियां ने। पिछली वारी तां मैं बहुत डिसअपॉइंटेड हुई थी, क्योंकि वो सही नहीं सी आया। देख लें ਜਦੋਂ ਪਤਾ ਇੰਨਾ ਨਹੀਂ ਤੇਰੇ ਤੋਂ ਜ਼ੋਰ ਲੱਗਦਾ, ਇੰਨੇ ਪੇਸ਼ੈਂਸ ਨਹੀਂ ਹੈਗੇ ਮੇਰੇ 'ਚ ਵੀ ਮੈਂ ਇੰਨਾ ਆਰਾਮ ਨਾਲ ਖੋਲਾਂ। ਆਪਾਂ ਤਾਂ ਮੇਰਾ ਤਾਂ ਕੋਈ ਪੈਕੇਜ ਆ ਪੈਕੇਟ ਆਵੇ ਆਪਾਂ ਤਾਂ ਅਸੀਂ ਗਲੀ ਗੇਟ 'ਤੇ ਪਾ ਕੇ ਨਿਬੇੜ ਦੇਈਦਾ ਕੰਮ ਨਾਲ ਹੀ। ਹੋਪਫੁੱਲੀ ਐਸ ਵਾਰ ਹਾਂ ਪਿਛਲੀ ਵਾਰ ਇਹਦੀ ਪ੍ਰੋਬਲਮ ਆਈ ਸੀ। ਸੋ ਹੈ ਤਾਂ ਇਹ ਆਈਫੋਨ ਦੀ ਔਕਸ ਵਾਲਾ ਹੀ, ਬਾਕੀ ਐਂ ਵੀ ਹੁਣ ਇਹਦੇ ਜਿਹੜੇ ਰਿਜ਼ਲਟਸ ਨੇ ਉਹ ਇਹਨੂੰ ਯੂਜ਼ ਕਰਕੇ ਲਾ ਕੇ ਫਾਇਰ ਹੈ, ਅਤੇ ਇਹ ਰਿਕਾਰਡਰ ਹੈ ਕਹਿੰਦੇ, ਇਹ ਕਾਲਰ ਮਾਈਕ ਹੈ,
ਆਹੀ ਐਡੇ ਕ ਤਿੰਨ ਕ ਆਈਟਮਾਂ ਨੇਗੀਆਂ ਆਹੀ ਬਸ ਇਹਦੇ ਹੁਣ ਰਿਜ਼ਲਟ ਕੀ ਨਿਕਲਣਗੇ ਮੈਂ ਤੁਹਾਨੂੰ ਲਾ ਕੇ ਦੱਸੂ ਅਤੇ ਹੋ ਸਕਦਾ ਪਿਛਲੀ ਵਾਰੀ ਵਾਂਗੂ ਆਹ ਫਟੇਮੂ ਹੀ ਕਰਨਾ ਪੈ ਜੇ ਕਿਉਂਕਿ ਮੈਨੂੰ ਬਹੁਤੀਆਂ ਉਮੀਦਾਂ ਨੇ ਐਮਾਜ਼ੋਨ ਤੋਂ ਹੁੰਦੀਆਂ ਹੀ ਹੈ ਵਾਹਵਾ ਲੰਬਾ ਜਗਾੜ ਦੱਸੀ ਬੈਠੇ ਨੇ ਤਾਂ ਲਿਖੀ ਵੀ ਇੱਕ ਪਾਸੇ ਚਾਈਨੀਜ਼ ਲਿਖੀ ਇੱਕ ਪਾਸੇ ਇੰਗਲਿਸ਼ ਫਿਰ ਠੀਕ ਹੈ ਚਲੋ ਦੱਸਦੇ ਹਾਂ ਕੀ ਬਣਦਾ ਇਹਦਾ हाँ जी लो अज इहदी कारीगरी कराउण आए हैं एक्चुअली इहदे पहलां इहदे स्टिकर स्टुकर जिहे लगे हुए सी पटवा रहे हैं अज सारे ते इहदे ते नवें स्टिकर वगैरह ने जिहड़े उह लगवा रहे हैंगे इहदे अंदरले पासे आह चीज़ आ जिहड़ी लिखी हुई पंजाबी इह लिखवावांगे दुबारा ऊ डैडा पर इहनूं चेंज करावांगे थोड़ा जिहा होर तरीके दे नाल करावांगे ते इह लग्गिया रहूगा इह नहीं पटदे आपां जट जिमीदार बाकी जिहड़े अगले ने मेनली ਉਹੀ ਪਟਵਾਉਣੇ ਨੇ ਫਿਲਹਾਲ ਤਾਂ ਆਹਾ ਇਹ ਪੱਟੇ ਜਾ ਰਹੇ ਆ ਇਹ ਹੁਣ ਜਦੋਂ ਨਵੇਂ ਲੱਗਣਗੇ ਫਿਰ ਦਿਖਾਵਾਂਗੇ ਕੀ ਕੀਤਾ ਨਵੀਆਂ ਚੀਜ਼ਾਂ ਲਵਾ ਰਹੇ ਹਾਂ ਕੁਛ ਅਤੇ ਨਵਾਂ ਬਣਾ ਕੇ ਫਿਰ ਦਿਖਾਵਾਂਗੇ ਤੁਹਾਨੂੰ ਕੀ ਆ ਲਓ ਜੀ ਨਵੀਂ ਚੀਜ਼ ਚੁੱਕੀ ਆ ਉਹ ਪਹਿਲਾਂ ਇਹ ਲੋਗੋ सोशल मीडिया दे उस तो बाद इधर यूट्यूब का लोगो है जरा सैल्फ प्रमोशन ब्रो सैल्फ प्रमोशन सो ये लवाते ने गे हुण खत्म हो गई हां जी अज है दशहरा दवाई लेके आए दवाई लैन तो बाद इन्होंने बाहर का खाना एज यू नो हां एक्चुअली साड़ी मेड नहीं आई अज छुट्टी दे आ सो सानू रोटी मिली नहीं घरों अज सवेर तो असीं कुछ नहीं खाधा ब्रेकफास्ट भी नहीं होया सो ब्रेकफास्ट ते लंच है जिहड़ा हुण असीं इकट्ठा करन जा रहे हां सो देखदे हांगे की खाणा है की खाणा जी की की मंग रही है नहीं नहीं की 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 आखण डई सी ਮੈਂ ਕਹਿੰਦੀ ਸੀ ਕਿ ਆਪਾਂ ਇੱਕ ਤਾਂ ਦਾਲ ਕਰ ਲੈਂਦੇ ਹਾਂ ਨਹੀਂ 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 ਪਹਿਲਾਂ ਹੀ ਗੱਲ ਦੱਸ ਕਿ ਨਾਨ ਕੀ ਮੰਗ ਰਹੀ ਸੀ ਰੋਟੀ ਕਰ ਲੈ ਨਹੀਂ ਨਹੀਂ ਕੀ ਮੰਗ ਰਹੀ ਸੀ ਨਾਨ ਗ੍ਰੇਵੀ ਕੀ ਸੀ ਪਨੀਰ ਨਾਨ ਵਿਦ ਗ੍ਰੇਵੀ ਪਰੀ ਪਨੀਰ ਨਾਨ ਵਿਦ ਗ੍ਰੇਵੀ ਜੀਵ ਲਲਚਾਉਂਦੀ ਇੰਨਾ ਖਾਂਦੀ ਨਾ ਗੁਰੂ ਇਹ ਬਾਹਰ ਦੇ ਤਾਂ ਬਿਮਾਰ ਸੀ ਪਿੱਛੋਂ ਜੇ ਦੋ ਤਿੰਨ ਮਹੀਨੇ ਅਤੇ ਇਹਨੂੰ ਮਤਲਬ ਅਲਾਓ ਨਹੀਂ ਸੀ ਖਾਣਾ ਤਾਂ ਕਰਕੇ ਟਲੀ ਰਹੀ ਨਹੀਂ ਤਾਂ ਇਹਦੀ ਜੀਵ ਜਿਹੜੀ ਹਰ ਟਾਈਮ ਲਲਚਾਉਂਦੀ ਹੀ ਰਹਿੰਦੀ ਆ ਇਸ ਤੋਂ ਬਾਅਦ हम जाएंगे शॉपिंग करने हमने शॉपिंग करनी है शॉपिंग सो लंच करके फिर जाने एक दो स्टोर्स के उपर कुछ कपड़े लेने हैं क्योंकि जिम दे विच पापा के जिहड़े लोअर सी सारे खराब वगैरह हो गए ने सो हुण नवे कपड़े ने जिहड़े वो लैके आवांगे अज हालांकि कहिंदे ने कि कपड़े हमेशा कहा जाता है कि कपड़े किहदे कोले बहुत ने मेरे कोले कोई कपड़ा नहीं हैगा बस कर हर लो टी एक मिनट लोर हैगे मेरे कोले हुण कदों हैगे हैगे खराब होए पए आ सारे ओ खराब होए पए ना खराब होए पए लोर दे सब ते टी-शर्टा दस ना किन्नियां ने शर्ट्स दस किन्नियां ने मैं तो वो डिनाई नहीं किया मैं तो लोरां दी गल कीती आ नहीं तू आप अज की लेन जाना है शर्ट नहीं नहीं बाकी जिम वाले कपड़े नहीं है यार मेरे को काफी टाइम हो गया मैं ले भी नहीं सो लैन जाना गा वख वख थावां ते धक्के खान तो बाद सानू जिहड़े जिम वीयर्स ने नहीं मिल रहे सो असी सर्च अभियान है जिहड़ा चलाया होया हरमन कहना चाहोगे वैसे काम बड़ा औखा है शॉपिंग वाला ना जगह जगह जाके चेक कर हाँ मिलता नहीं फिर आप चंगा लगता है भाषा से आ गई देखते लभद कुछ ना कुछ जो लभ गया तो
ਫਾਇਰ ਐਗਜ਼ਿਟ ਤੇ ਇਸ ਫਾਇਰ ਐਗਜ਼ਿਟ ਤੋਂ ਹੁਣ ਹਰਮਨ ਭੱਜ ਕੇ ਦਿਖਾਊਗੀ ਆਪਾਂ ਨੂੰ। ਹਰਮਨ ਅੱਗ ਲੱਗੀ ਭੱਜੀ, ਪਹਿਲਾਂ ਅੱਗ ਲਾ। ਦੁਨੀਆ ਨੇ ਅੱਗ ਥੋੜੀ ਲਈ ਹੋਈ ਹੈ, ਮੈਂ ਬਾਹਰ ਜਾ ਕੇ ਇਹ ਕਹੂੰਗੀ ਦੁਨੀਆ ਨੇ ਅੱਗ ਲਾਈ ਹੈਗੀ, ਬੋਲ ਬੋਲ ਕੇ ਮੈਂ ਬਾਹਰ ਜਾਣਾ, ਮੈਨੂੰ ਜਾਣ ਦਿਓ। ਅੱਗ ਬਥੇਰੀ ਲੱਗ ਰਹੀ ਹੈ, ਦੁਨੀਆ ਨੇ ਪਹਿਲਾਂ ਦੁਨੀਆ ਮੱਚੀ ਪਈ ਹੈ, ਮੈਂ ਕਹਿਣਾ ਤੇ ਪਹਿਲਾਂ ਆ ਕੇ ਦਾ ਦੁਕਾਨ ਨਾਲ ਤਾਂ ਹੀ ਭੇਜੂੰਗੀ। ਅੰਦਰੂਨੀ ਅੱਗ ਲੱਗੀ ਹੋਈ ਹੈ ਰਾਜੀ, ਅੰਦਰੂਨੀ ਅੰਦਰੂਨੀ ਅੱਗ ਲਈ ਨਹੀਂ ਨਾ ਹੈਗਾ ਭੱਜਣ ਲਈ, ਉਹਨਾਂ ਨੇ ਕਿਹਾ ਵੀ ਅਸਲੀ ਲਾ ਕੇ ਦੋ ਤਾਂ ਭੱਜਣਾ। ਹਾਂਜੀ, ਟੀ ਸ਼ਰਟਸ ਤਾਂ ਕੁਛ ਟਰਾਈ ਕੀਤੀਆਂ ਮਿਲ ਰਹੀਆਂ, ਪਰ ਅਫਸੋਸ ਇਸ ਗੱਲ ਦਾ ਕਿ ਲੋਰ ਨਹੀਂ ਮਿਲ ਰਹੇ। ਮੈਨੂੰ ਲੱਗਦਾ ਕਿ ਮਿੰਤਰਾ ਜ਼ਿੰਦਾਬਾਦ ਔਨਲਾਈਨ ਮੰਗਵਾਉਣੇ ਪੈਣੇ ਆ। 1, 2, 3, 4 4 ਮੈਂ ਲਓ ਜੀ। ਅੱਜ ਹੈਗਾ ਦੁਸ਼ਹਿਰਾ, ਇਹ ਰਾਵਣ ਨਹੀਂ ਸਮਝ ਆਇਆ ਮੈਨੂੰ। ਇੱਕ ਤਾਂ ਇਹ 10 ਰਹਿ ਨਹੀਂ ਗਏ, ਉੱਪਰੋਂ ਦੀ ਇਹਦੇ ਨਾਹ ਦੰਦ ਨਿਕਲੇ ਨੇ ਮੁੱਛਾਂ। ਯਾਰ ਕਿਵੇਂ ਦਾ ਰਾਵਣ ਹੈ ਇਹ? ਹਾਂਜੀ, ਅੱਜ ਸੀਗਾ ਦੁਸ਼ਹਿਰਾ, ਜਿਸ ਤਰ੍ਹਾਂ ਤੁਸੀਂ ਦੇਖ ਲਿਆ ਹੋਣਾ ਵੀ ਦੁਸ਼ਹਿਰਾ ਦੇਖਣ ਗਏ ਹੋਏ ਸੀ ਅਸੀਂ। ਅੱਜ ਸਵੇਰੇ, ਅੱਜ ਛੁੱਟੀ ਸੀ ਬੇਸਿਕਲੀ, ਅਸੀਂ ਉੱਠੇ ਸੀਗੇ 10 ਵਜੇ। ਹਾਂ, 10 ਕੁ ਵਜੇ ਉੱਠੇ ਸੀ ਅਸੀਂ। ਉਸ ਤੋਂ ਬਾਅਦ 12 ਵਜੇ ਅਸੀਂ ਘਰੋਂ ਨਿਕਲੇ ਹਾਂ, ਜਿਸ ਤੋਂ ਬਾਅਦ ਤੁਸੀਂ ਦੇਖਿਆ ਵੀ ਡਾਕਟਰ ਕੋਲ ਗਏ, ਸ਼ੋਪਿੰਗ ਸ਼ੋਪਿੰਗ ਕੀਤੀ। ਹੁਣ ਵੱਜ ਚੁੱਕੇ ਨੇ ਰਾਤ ਦੇ 10:30 ਅਤੇ ਅਸੀਂ ਹੁਣ ਘਰ ਵੜੇ ਹਾਂ। ਮਤਲਬ ਸਵੇਰ ਦੇ 12 ਵਜੇ ਨਿਕਲੇ ਅਸੀਂ, ਰਾਤ ਨੂੰ 10:30 ਘਰ ਆਏ ਹਾਂ। ਪੂਰੀ ਅਵਾਰਾ ਗਰਦੀ ਕਰਨ ਗਏ ਹੋਏ ਸੀ ਇੱਕ ਵਾਰੀ, ਹਾਲਾਂਕਿ ਘਰ ਆਏ ਵੀ ਸੀ ਇਹਨਾਂ ਮੈਡਮ ਜੀ ਨੇ 8 ਵਜੇ ਦੁਬਾਰਾ ਫਿਰ ਮੈਨੂੰ ਮੋੜ ਕੇ ਲੈ ਕੇ ਗਈ। ਕੀ ਵੇਖਣਾ ਸੀਗਾ? ਮੈਂ ਦੇਖਣਾ ਸੀ ਰਾਵਣ ਸੜਦਾ, ਇਹਨੇ ਵੇਖਣਾ ਸੀਗਾ ਰਾਵਣ ਸੜਦਾ ਦਰਅਸਲ, ਹੈ ਨਾ। ਪਰ ਉਹ ਮੈਨੂੰ ਫਿਰ, ਪਰ ਸਬੱਬ ਨਹੀਂ ਬਣਿਆ, ਰਾਵਣ ਸੜਦਾ ਇਹਨੇ ਫਿਰ ਨਹੀਂ ਦੇਖਿਆ। ਕਿਉਂ? ਕਿਉਂਕਿ 10:30 ਹੋ ਚੁੱਕਿਆ, ਹਜੇ ਤੱਕ ਉਹਨਾਂ ਨੇ ਰਾਵਣ ਸਾੜਿਆ ਨਹੀਂ ਹੈ। ਵੇਟ ਵੁੱਟ ਕਰਕੇ ਅਸੀਂ ਵਾਪਸ ਆ ਗਏ। ਮੈਨੂੰ ਜਵਾਬ ਦਿੱਤਾ ਜਾਵੇ, ਐਕਚੁਅਲੀ ਲੋਕਾਂ ਨੂੰ ਪਤਾ ਹੈਗਾ ਵੀ ਲੋਕੀ ਜਿਹੜੇ ਇੱਥੇ ਰਹਿੰਦੇ ਨੇ ਸ਼ਹਿਰਾਂ 'ਚ ਹੋਵੇ ਭਾਵੇਂ ਪਿੰਡਾਂ 'ਚ ਹੋਵੇ, ਘਰ ਘਰਸਤੀ ਵਾਲੇ ਨੇ ਗੇ, ਠੀਕ ਹੈ? ਹਾਂ, ਘਰ ਘਰਸਤੀ ਦੇਖ ਲਓ ਜੀ, ਠੀਕ ਹੈ? ਵਿਆਹੇ ਵੜਨੇ ਗੇ, ਛੋਟੇ ਛੜਾਂਗ ਬੰਦੇ ਨੇ ਇਹ, ਨਾ ਪਿੱਛੇ ਨਾ ਅੱਗੇ। ਉਹ ਮੈਂ ਆਪਣੀ ਨਹੀਂ ਗੱਲ ਕਰ ਰਿਹਾ, ਮੈਂ ਸਾਰਿਆਂ ਦੀ ਕਰ ਰਿਹਾ। ਸੁਣ, ਭਾਵੇਂ ਰਾਤ ਨੂੰ 12 ਵਜੇ ਮੁੜਨ ਕਿਸੇ ਨੇ ਪੁੱਛਣਾ ਹੈ ਨਹੀਂ, ਇਹ ਮਾਰਦੀ ਗੱਲਾਂ ਸੁਣ, ਠੀਕ ਹੈ? ਹੁਣ ਉਹਨਾਂ ਜਿਹੜੇ ਵਿਚਾਰੇ ਉੱਥੇ ਬੈਠੇ ਨੇ ਗੇ ਰਾਵਣ ਸੜਨ ਦੇ, ਉਹ ਚੰਗੀ ਗੱਲ ਦੱਸਣਾ ਨਹੀਂ ਆ। ਇੱਕ ਗੱਲ ਦੱਸਾਂ, ਜਿਹੜੇ ਗ੍ਰਹਿ ਗ੍ਰਸਤੀ ਵਾਲਿਆਂ ਦੀ ਗੱਲ ਕਰਦੀਆਂ, ਉਹ ਆਪਦੇ ਵਿਦ ਟੱਬਰ ਆਏ ਨੇ, ਉਹ ਵੀ ਫੈਮਿਲੀ ਨੂੰ ਨਾਲ ਲੈ ਕੇ ਆਏ ਨੇ, ਬੰਦੇ ਇਸ ਲਈ ਫਿਕਰ ਨਾ ਕਰੋ। ਸਾੜ ਦੇਣਾ ਚਾਹੀਦਾ ਨਾ ਕਿ ਸਾਡੇ ਕੁੱਲ ਮਿਲਾ ਕੇ, ਚਲ ਕੁੱਲ ਮਿਲਾ ਕੇ ਗੱਲ ਇਹ ਕਿ ਇਹਦੀ ਖੁਆਇਸ਼ ਨਹੀਂ ਪੂਰੀ ਹੋ ਸਕੀ, ਇਹਨੇ ਰਾਵਣ ਸੜਦਾ ਨਹੀਂ ਵੇਖਿਆ ਫਿਰ ਇਸ ਵਾਰ, ਤੇ ਪਿਛਲੇ 2 ਵਾਰੀਆਂ ਤੋਂ, ਪਿਛਲੀ ਵਾਰ ਵੀ ਨਹੀਂ ਵਿਖਾਇਆ ਮੈਨੂੰ, ਥੱਕ ਚੁੱਕਿਆ ਬਹੁਤ ਜ਼ਿਆਦਾ, ਕਿਉਂਕਿ 10:30-11 ਘੰਟੇ ਹੋ ਗਏ ਜਿਹੜੇ ਘਰੋਂ ਨਿਕਲਿਆ ਨੂੰ। ਅਜੇ ਤਾਂ ਬਹੁਤ ਜ਼ਿਆਦਾ ਹੀ ਅਵਾਰਾ ਗਰਦੀ ਹੋ ਗਈ, ਨਜਾਇਜ਼ ਹੀ ਹੋ ਗਈ ਮੈਨੂੰ ਲੱਗਦਾ। ਇੰਨੀ ਅਵਾਰਾ ਗਰਦੀ ਪਿਛਲੇ ਬਹੁਤ ਟਾਈਮ ਤੋਂ ਕੀਤੀ ਹੈ ਨਾ ਆਪਾਂ, ਪਰ ਅੱਜ ਅਸੀਂ ਸ਼ਹਿਰ ਦਾ ਕੋਈ ਕੋਨਾ ਨਹੀਂ ਛੱਡਿਆ, ਕੋਈ ਅਸੀਂ ਜਗ੍ਹਾ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ ਹੋਏ। ਅੱਜ ਅਸੀਂ ਪੂਰਾ ਇੰਜੋਏ ਕਰਕੇ ਆਏ ਹਾਂ। ਆਈ ਥਿੰਕ ਮੇਰੇ ਬਰਥਡੇ ਤੇ ਸੀਗਾ ਦਸੰਬਰ 'ਚ ਲਾਸਟ, ਬਹੁਤ ਚਿਰ ਬਾਅਦ ਇਹੋ ਜਿਹੀ ਅਵਾਰਾ ਗਰਦੀ ਕੀਤੀ ਹੈ। ਸੋ ਇਸ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਇਹ ਮਾਈਕ ਹੈ ਜਿਹੜਾ ਆ ਚੁੱਕਿਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵਲੌਗ 'ਚ ਦੇਖ ਲਿਆ ਹੋਣਾ। ਸੋ ਲਾਸਟ ਕਲਿੱਪ ਹੈ ਜਿਹੜੀ ਉਹ ਵਿਦ ਮਾਈਕ ਸ਼ੂਟ ਹੋ ਰਹੀ ਹੈ, ਬਾਕੀ ਸਾਰਾ ਜਿਹੜਾ ਵਲੌਗ ਹੈ ਉਹ ਬਿਨਾਂ ਮਾਈਕ ਤੋਂ ਸ਼ੂਟ ਹੋਇਆ। ਸੋ ਆਡੀਓ ਦਾ ਫਰਕ ਹੈ ਜਾਂ ਨਹੀਂ ਹੈ ਬਿਟਵੀਨ ਇਸ ਕਲਿੱਪ ਦੇ, ਜਾਂ ਉਹ ਤੁਸੀਂ ਆਪ ਹੀ ਦੇਖ ਲੈਣਾ, ਬਾਕੀ ਮੈਂ ਜਿਹੜਾ ਰਿਵਿਊ ਹੈ ਉਹ ਨੈਕਸਟ ਵਲੌਗ 'ਚ ਦਊਂ। ਤੁਸੀਂ ਆਪ ਹੀ ਚੈੱਕ ਕਰ ਲਿਓ ਕਿ ਆਡੀਓ ਦਾ ਕਿੰਨਾ ਕੁ ਫਰਕ ਹੈ, ਕਿੰਨੀ ਕੁ ਡਿਸਟਰਬੈਂਸ, ਕਿੰਨੀ ਕੁ ਨੋਇਸ ਦਾ ਫਰਕ ਹੈ ਬਾਕੀ ਕਲਿੱਪ ਅਤੇ ਇਸ ਇੱਕ ਲਾਸਟ ਕਲਿੱਪ ਦੇ ਵਿੱਚ। ਸੋ ਮਿਲਦੇ ਹਾਂ ਦੁਬਾਰਾ ਫਿਰ ਕਿਸੇ ਐਕਟੀਵਿਟੀ ਦੇ ਨਾਲ, ਬਾਕੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਵੈਸੇ ਤੁਸੀਂ ਬਹੁਤ ਵਧੀਆ ਰਿਸਪੋਂਸ ਕਰ ਰਹੇ ਹੋ, ਬਹੁਤ ਵਧੀਆ ਲੱਗਦਾ ਦੇਖ ਕੇ। ਸੋ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਜੋ ਵੀ ਕਰਨਾ ਤੁਹਾਡਾ ਦਿਲ ਕਰਦਾ ਨਾ, ਅਤੇ ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਅਤੇ ਸੋਸ਼ਲ ਮੀਡੀਆ 'ਤੇ ਇੰਸਟਾਗ੍ਰਾਮ, ਸਨੈਪਚੈਟ 'ਤੇ ਕਰ ਲਓ ਫੋਲੋ IAM ਪ੍ਰਭਜੋਤ ਸਿੱਧੂ। ਸੋ ਤਦ ਤੱਕ ਲਈ ਬਾਏ, ਟਾਟਾ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।